ਜੀ ਅਸਲਾਮ ਵਾਲੇਕਮ। ਕੀ ਹਾਲ ਚਾਲ ਨੇ ਸਾਰਿਆਂ ਦਾ? ਠੀਕ ਹੋ ਯਾਰ? ਮੈਂ ਸੋਚ ਰਿਹਾ ਸਾਂ ਕਿ ਸਿਰਫ ਜਾਮੇ ਸ਼੍ਰੀ ਦੀ ਕਮੀ ਹੈ, ਬਾਕੀ ਮਾਮਲਾਤ ਅੱਛੇ ਨੇ। ਅਗਰ ਤੁਸੀਂ ਭੈਣ ਭਰਾ ਆਉਣਾ ਚਾਹੁੰਦੇ ਹੋ ਤਾਂ ਮੇਰੇ ਕੋਲ ਆਓ, ਮੈਂ ਤੁਹਾਨੂੰ ਗੋਲੇ ਖਵਾਵਾਂ, ਮਗਰ ਜਾਮੇ ਸ਼੍ਰੀ ਆਪਣਾ ਲੈ ਕੇ ਆਉਣਾ। ਇਹ ਵੇਖੋ ਮੇਰੇ ਕੋਲ ਬਰਫ਼ ਬਹੁਤ ਜ਼ਿਆਦਾ ਵਾਧੂ ਪਈ ਹੈ, ਅਤੇ ਪਲੀਜ਼ ਆਪਣੇ ਵਾਸਤੇ ਰੂਹ ਅਫਜ਼ਾ ਲੈਣਾ। ਬਾਕੀ ਜਿੰਨੇ ਲਾਚੀ ਵਾਲਾ, ਸੰਦਲ ਵਾਲਾ ਜਿਹੜਾ ਵੀ ਸ਼ਰਬਤ ਲੈ ਕੇ ਆਉਣਾ ਲੈ ਆਓ।